पुराना जुकाम, वार वार चिक्का होनिया, नक वगना या बंद रहना, अखां विच पानी, कन्ना विच शां शां दी आवाज, गले विच रेशा डिगना, छाती विच सीटियां दी आवाज, साह चढ़ना, दमा दे जड़ तो इलाज लई संपर्क करो आरोग्यम आयुर्वेदिक एलर्जी हॉस्पिटल। फोन करो 7527744। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਅਜੀਤ ਵੈਬ ਟੀਵੀ। ਅਜੀਤ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਦੇ ਵਿੱਚ ਮੈਂ ਕਮਲਪ੍ਰੀਤ ਸਿੰਘ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਤੇ ਰੋਜ਼ਾਨਾ ਦੀ ਤਰ੍ਹਾਂ ਆਓ ਸਭ ਤੋਂ ਪਹਿਲਾਂ ਇੱਕ ਝਾਤ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਨਿਰਭਯਾ ਕਾਂਡ ਦੇ ਦੋਸ਼ੀਆਂ ਦੀ ਮੌਤ ਤੇ ਸੁਣਵਾਈ 7 ਜਨਵਰੀ ਤੱਕ ਮੁਲਤਵੀ। ਮੁਅੱਤਲ DSP ਸੇਖੋਂ ਪਹੁੰਚੇ ਹਾਈਕੋਰਟ, ਜਾਨ ਨੂੰ ਦੱਸਿਆ ਖਤਰਾ। 1993 ਬੰਬ ਧਮਾਕਾ ਮਾਮਲੇ 'ਚ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾਅ ਕਰਨ ਦੇ ਫੈਸਲੇ 'ਤੇ ਲੱਗੀ ਰੋਕ। ਢੀਂਡਸਾ ਦੀ ਸੁਖਬੀਰ ਨੂੰ ਚੁਣੌਤੀ, ਪਾਰਟੀ ਚੋਂ ਕੱਢ ਸਕਦੇ ਹਨ ਬਾਹਰ। ਅਤੇ ਪਿਸਤੌਲ ਦੀ ਨੋਕ ਤੇ ਬਟਾਲਾ ਨੇੜੇ ਖੋਈ ਗੱਡੀ, ਬੱਚੇ ਨੂੰ ਚਲਦੀ ਗੱਡੀ ਚੋਂ ਸੁੱਟਿਆ ਬਾਹਰ। ਤੇ ਉਹਨਾਂ ਖਬਰਾਂ ਦਾ ਵਿਸਥਾਰ ਤੇ ਬਾਕੀ ਦੀਆਂ ਅਹਿਮ ਖਬਰਾਂ ਦਾ ਖੁਲਾਸਾ। ਦਿੱਲੀ ਦੀ ਪਟਿਆਲਾ ਹਾਊਸ ਕੋਰਟ ਨੇ ਨਿਰਭਯਾ ਮਾਮਲੇ ਦੇ ਦੋਸ਼ੀਆਂ ਨੂੰ ਮੌਤ ਵਾਰੰਟ ਜਾਰੀ ਕਰਨ ਲਈ ਸੁਣਵਾਈ 7 ਜਨਵਰੀ ਤੱਕ ਮੁਲਤਵੀ ਕਰ ਦਿੱਤੀ ਹੈ। ਅਦਾਲਤ ਦਿੱਲੀ ਸਰਕਾਰ ਦੀ ਉਸ ਅਰਜ਼ੀ 'ਤੇ ਸੁਣਵਾਈ ਕਰ ਰਹੀ ਸੀ ਜਿਸ 'ਚ ਨਿਰਭਯਾ ਮਾਮਲੇ ਦੇ 4 ਦੋਸ਼ੀਆਂ ਨੂੰ ਫਾਂਸੀ ਦੇਣ ਲਈ ਮੌਤ ਵਾਰੰਟ ਜਾਰੀ ਕਰਨ ਦੀ ਅਪੀਲ ਕੀਤੀ ਗਈ ਸੀ। ਇਸ ਤੋਂ ਬਾਅਦ ਪੀੜਤਾ ਦੀ ਮਾਂ ਆਸ਼ਾ ਦੇਵੀ ਨੇ ਕਿਹਾ ਕਿ ਅਦਾਲਤ ਸਿਰਫ ਦੋਸ਼ੀਆਂ ਦੇ ਅਧਿਕਾਰਾਂ ਨੂੰ ਵੇਖ ਰਿਹਾ ਹੈ, ਸਾਡੇ ਨਹੀਂ। ਇਸ ਗੱਲ ਦੀ ਕੋਈ ਗਰੰਟੀ ਨਹੀਂ ਹੈ ਕਿ ਸੁਣਵਾਈ ਦੀ ਅਗਲੀ ਤਾਰੀਖ 'ਤੇ ਫੈਸਲਾ ਦਿੱਤਾ ਜਾਵੇਗਾ। ਅਦਾਲਤ ਨੇ ਨਿਰਭਯਾ ਮਾਮਲੇ ਦੀ ਸੁਣਵਾਈ 7 ਜਨਵਰੀ ਨੂੰ ਤੈਅ ਕੀਤੀ ਹੈ ਅਤੇ ਜੇਲ੍ਹ ਅਧਿਕਾਰੀਆਂ ਨੂੰ 1 ਹਫ਼ਤੇ 'ਚ ਨੋਟਿਸ ਜਾਰੀ ਕਰਨ ਲਈ ਕਿਹਾ ਹੈ। ਇਸ ਦੌਰਾਨ ਪੀੜਤਾ ਦੀ ਮਾਂ ਦੇ ਵਕੀਲ ਨੇ ਅਦਾਲਤ 'ਚ ਕਿਹਾ ਕਿ ਮੌਤ ਵਾਰੰਟ ਜਾਰੀ ਕਰਨ 'ਚ ਕੋਈ ਰੁਕਾਵਟ ਨਹੀਂ ਹੈ। ਜ਼ਿਕਰਯੋਗ ਹੈ ਕਿ 16 ਦਸੰਬਰ 2012 ਦੀ ਰਾਤ ਨੂੰ ਦੱਖਣੀ ਦਿੱਲੀ 'ਚ ਇੱਕ ਚਲਦੀ ਬੱਸ ਵਿੱਚ 23 ਸਾਲਾਂ ਦੀ ਪੈਰਾ ਮੈਡੀਕਲ ਵਿਦਿਆਰਥਣ ਨਾਲ 6 ਜਣਿਆਂ ਨੇ ਸਮੂਹਿਕ ਜਬਰ ਜਨਾਹ ਕੀਤਾ ਸੀ ਅਤੇ ਇਸ ਤੋਂ ਬਾਅਦ 'ਚ ਉਸ ਨੂੰ ਚਲਦੀ ਬੱਸ 'ਚੋਂ ਬਾਹਰ ਸੁੱਟ ਦਿੱਤਾ ਸੀ। बेटी के साथ इतना बड़ा क्राइम हो गया, 7 साल से उनका राइट देखा जा रहा है, हमारा कुछ भी राइट नहीं है। मैंने कोर्ट में भी कहा लेकिन हमारे कहने का कोई फर्क नहीं है, क्योंकि मैं 1 साल से पटियाला कोर्ट हाउस में मैं चक्कर काट रही हूँ, लेकिन एक बार भी हमारे सामने उनको वार्निंग नहीं की गई कि नहीं जो भी रेमडी है लाओ। आज PP साहब को उनके वकील ने डांट दी, महिला वकील हैं, उन्होंने डांट दिया, उनको बोलने नहीं दिया, तो कहीं ना कहीं उनको मौका दिया जा रहा है और हमको अनसुनी किया जा रहा है। जज ने ये भी कहा कि इस मामले में किसी की मौत हुई है, इसलिए हम सुन रहे हैं इस मामले में। सुनना क्या, 7 साल कम होता है? 7 साल से तो सब लोग सुन रहे हैं, सरकार सुन रही है, कोर्ट सुन रहा है, लेकिन हमें क्या मिल रहा है? सुनवाई चल रही थी लगातार, मैराथन सुनवाई चल रही थी, उसमें यही सबमिशन किया गया जो हमारी लीगल रेमेडीज हैं, जो जेल मैनुअल के मुताबिक हैं, भारत के संविधान के मुताबिक हैं, शत्रुघ्न सिंह चौहान वर्सेस यूनियन ऑफ इंडिया केस के मुताबिक हैं, जो लैंडमार्क जजमेंट है, शबनम वर्सेस यूनियन ऑफ इंडिया जो लैंडमार्क जजमेंट है, उनके आधार पर जो कन्विक्ट को लीगल रेमेडीज हैं वो लीगल रेमेडीज उपलब्ध कराई जानी चाहिए, चाहे केस मीडिया ट्रायल हो, पब्लिक प्रेशर हो, पॉलिटिकल प्रेशर हो, चाहे कुछ भी हो, आप लीगल रेमेडीज को रिजेक्ट नहीं कर सकते हैं। इन्हीं बातों को रखा गया, जेल के अधिकारी पेश हुए, अभी कन्विक्ट से वीडियो कॉन्फ्रेंसिंग होगी, उसमें भी उनसे बात होगी। अब ऑनरेबल कोर्ट ने, पटियाला हाउस कोर्ट ने आदेश किया है कि आप फ्रेश नोटिस तिहाड़ जेल से कन्विक्ट को देंगे और उसके बाद उस नोटिस का जवाब डिफेंस काउंसिल, मुझे उस नोटिस का जवाब कन्विक्ट की तरफ से देना है। वो नोटिस अक्षय, विनय, पवन और मुकेश चारू को दिया जाएगा, फिर उसका नोटिस का जवाब दिया जाएगा, उसका जवाब का रिप्लाई अगले साल 7 जनवरी को फाइल किया जाएगा, उसका जवाब जेल से आएगा, यहाँ कोर्ट में आएगा और हम लोगों को जो कॉपी दी गई हम उसको कॉपी का रिप्लाई देंगे, क्योंकि लीगल रेमेडीज भारत के संविधान के अनुसार, संसद के अनुसार, सुप्रीम कोर्ट के अनुसार सभी लीगल रेमेडीज को इन कन्विक्ट के लिए भी पूरी तरह से अपनाया जाना चाहिए। और इस केस की जो आज सुनवाई हो गई, आज सुप्रीम कोर्ट में भी सुनवाई हो गई, किसी तरह से भागते भागते आप देख रहे हैं, आप लोग भी भाग रहे हैं, हम भी भाग रहे हैं, भागते भागते यहाँ पहुँचे हैं। अब यहाँ पहुँचने के बाद उसमें यहाँ की कोर्ट ने इस केस की सुनवाई अगले साल 7 जनवरी के लिए।
कैबिनेट मंत्री भारत भूषण आशू नाल आंडा लाने वाले लुधियाना के मुअत्तल डीएसपी बलविंदर सिंह सेखों ने पंजाब ते हरियाणा हाई कोर्ट विच पहुंच की है। बलविंदर सिंह सेखों ने हाई कोर्ट विच पाई पटीशन च कहा कि बिना किसी सुनवाई तो उसनू मुअत्तल कर दिता गया, उसनू ना कोई कारण दसो नोटिस ते ना ही उसका कोई बयान रिकॉर्ड किया गया, सीधा उसनू नौकरी तो मुअत्तल कर दिता। इस तों इलावा सेखों ने अपनी जान नू भी खतरा दसिया। पंजाब के कैबिनेट मंत्री भारत भूषण आशू ने बलविंदर सिंह सेखों ते दोष लगाए सन कि उसने मैसेज विच गलत शब्दावली की वरतों की है। इस मुद्दे नू कैबिनेट मीटिंग विच भी कैप्टन अमरिंदर सिंह सामने रखा गया सी। इस तों बाद बलविंदर सिंह सेखों नू 5 दिसंबर नू नौकरी तों मुअत्तल कर दिता गया सी। सुप्रीम कोर्ट ने दविंदर पाल सिंह भुल्लर नू रिहा करन दे फैसले ते रोक लगा दी है। जस्टिस आर एफ नरिमन की अगवाई हेठले सुप्रीम कोर्ट के बेंच ने केंद्र सरकार नू हदायत की है कि दविंदर पाल सिंह भुल्लर नू हाले जेल में ही रखा जाए तो उन्होंने रिहा ना किया जाए। जस्टिस रोहिंगटन एफ नरिमन ने यह फैसला मनिंदरजीत सिंह बिट्टा के वकील वालों पेश दलीलों से सुनाया। दरअसल केंद्र सरकार ने बीते सितंबर महीने च दविंदर पाल सिंह भुल्लर समेत 8 सिख कैदियों रिहा करने के हुक्म जारी किए सन। यह ऐलान श्री गुरु नानक देव जी की 550वीं वरेगंढ मौके किया गया सी, जिसनों लैके बिट्टा ने ही सुप्रीम कोर्ट च अपनी पटीशन राही केंद्र सरकार के उस फैसले को चुनौती दी सी, जिस राही दविंदर पाल सिंह भुल्लर की सज़ा माफ की गई सी। दस दईए कि सितंबर 1993 एक बंब धमाके संबंधित मामले में दविंदर पाल सिंह भुल्लर जेल की सज़ा कट रहे हैं। इस धमाके 9 लोगों की मौत हो गई सी ते कांग्रेस आगू एम एस बिट्टा समेत 17 होर जख्मी हो गए सन। बिट्टा उस समय यूथ कांग्रेस के प्रधान होंदे सन। श्रोमणी अकाली दल की लीडरशिप तो नाराज़ चल रहे सीनियर आगू सुखदेव सिंह ढींसा ने अज अपनी रिहायशगाह ते एक मीटिंग की, जिस विच उन्हां दे सैकड़े समर्थकों ने भाग लिया। उन्होंने इस मौके अपने संबोधन दौरान कहा कि वह अपनी अगले एक साल की योजना का ऐलान छेती कर देंगे। इस दौरान उन्होंने पार्टी प्रधान सुखबीर बादल खिलाफ़ खुली बगावत करते कहा कि सुखबीर बादल पार्टी नूं खराब कर रहे हैं, इसलिए उन्होंने अस्तीफा दे देना चाहिए है। इस दे नाल ही अपने अस्तीफे की चर्चा नूं रद्द करदे ढींसा ने कहा कि वह पार्टी अंदर रह के ही गलत चीज़ों खिलाफ आवाज़ उठाएंगे। उन्होंने सुखबीर सिंह बादल नूं चुनौती दी कि जेकर वह चाहते हैं तो उन्होंने पार्टी विच्चों ਕੱਢ ਸਕਦੇ ਹਨ। ਪ੍ਰਧਾਨਗੀ ਚੁਣੀ ਡੈਲੀਗੇਟ ਜਿਹੜੇ ਬਣੇ ਨੇ ਬਹੁਤੇ ਜ਼ਿਲ੍ਹਿਆਂ ਚੋਂ ਤਾਂ ਰੈਜ਼ੋਲੂਸ਼ਨ ਪਵਾ ਲਏ ਕਿ ਹਾਂਜੀ ਅਸੀਂ ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੰਦੇ ਹਾਂ ਕਿ ਉਹ ਚੁਣ ਲੈਣ। ਡੈਲੀਗੇਟ ਵੀ ਕਦੇ ਚੁਣੇ ਜਾਂਦੇ ਢੇਸਾ ਸਾਹਿਬ? ਸੁਖਬੀਰ ਸਿੰਘ ਬਾਦਲ ਤੁਹਾਡੇ ਬਿਆਨ ਤੋਂ ਬਾਅਦ ਦਾਅਵਾ ਕਰ ਰਹੇ ਨੇ ਕਿ ਜਿਹੜੀ ਮੇਰੀ ਚੋਣ ਹੋਈ ਉਹ ਡੈਲੀਗੇਟਰ ਆਈ ਹੋਈ ਹੈ, ਬਿਲਕੁਲ ਸਹੀ ਹੋਈ ਹੈ? ਮੇਰੀ ਗੱਲ ਸੁਣੋ, ਉਹਨੇ ਤਾਂ ਕਹਿਣਾ ਹੀ ਹੈ। ਮੈਂ ਕਹਿੰਦਾ ਵੀ ਤੁਸੀਂ ਦੱਸੋ ਸਾਹਿਬ ਡੈਲੀਗੇਟ ਪੁੱਛੋ ਤਾਂ ਸਾਹਿਬ ਡੈਲੀਗੇਟ ਕਿਵੇਂ ਚੁਣੇ ਗਏ ਨੇ। ਬਟਾਲਾ ਅੰਮ੍ਰਿਤਸਰ ਬਾਈਪਾਸ ਅਤੇ ਪਿੰਡ ਹਸਨਪੁਰਾ ਦੇ ਰਹਿਣ ਵਾਲੇ ਇੱਕ ਸਾਬਕਾ ਫੌਜੀ ਅਤੇ ਮੌਜੂਦਾ ਰੇਲਵੇ ਅਫਸਰ ਹਰਜੀਤ ਸਿੰਘ ਕੋਲੋਂ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਵਰਨਾ ਗੱਡੀ ਖੋਹ ਲਏ ਜਾਣ ਦੀ ਖਬਰ ਮਿਲੀ ਹੈ। ਜਾਣਕਾਰੀ ਮੁਤਾਬਕ ਹਰਜੀਤ ਸਿੰਘ ਸਕੂਲ ਤੋਂ ਆਪਣੇ ਬੱਚੇ ਨੂੰ ਲੈਣ ਤੋਂ ਬਾਅਦ ਆਪਣੀ ਪਤਨੀ ਜੋ ਕਿ ਇੱਕ ਸਕੂਲ ਵਿੱਚ ਅਧਿਆਪਕਾ ਹੈ ਨੂੰ ਲੈਣ ਜਾ ਰਿਹਾ ਸੀ। ਇਸ ਦੌਰਾਨ ਰਸਤੇ 'ਚ ਲੁਟੇਰਿਆਂ ਨੇ ਪਿਸਤੌਲ ਦੀ ਨੋਕ 'ਤੇ ਉਸ ਕੋਲੋਂ ਗੱਡੀ ਖੋਹ ਲਈ ਅਤੇ ਉਸਦੇ ਬੱਚੇ ਨੂੰ ਚਲਦੀ ਗੱਡੀ 'ਚੋਂ ਬਾਹਰ ਸੁੱਟ ਦਿੱਤਾ। ਹਰਜੀਤ ਸਿੰਘ ਨੇ ਦੱਸਿਆ ਕਿ ਲੁਟੇਰੇ ਵੀ ਵਰਨਾ ਗੱਡੀ 'ਤੇ ਹੀ ਸਨ ਅਤੇ ਉਹਨਾਂ ਦੀ ਗਿਣਤੀ 5 ਤੋਂ 6 ਸੀ। ਅਤੇ ਛੁੱਟੀ ਜਦੋਂ ਹੋਈ ਤਾਂ ਮੈਂ ਆਪਣੇ ਘਰੋਂ 1:30 ਵਜੇ ਉਹਨੂੰ ਲੈਣ ਵਾਸਤੇ ਚਲਾ ਗਿਆ ਅਤੇ ਬੇਰਿੰਗ ਸਕੂਲ ਵਿੱਚ ਛੁੱਟੀ ਹੋਣ ਤੋਂ ਬਾਅਦ ਮੈਂ ਵਾਪਸ, ਮੇਰੀ ਮਿਸਿਜ ਇੱਥੇ ਟੀਚਰ ਨੇ ਅਤੇ ਇਹਨਾਂ ਨੂੰ ਲੈਣ ਵਾਸਤੇ ਕਰੀਬ 2:20 ਦੇ ਆਸ ਪਾਸ ਦੀ ਗੱਲ ਹੈ ਅਤੇ ਮੈਂ ਇਹ ਇੱਕ ਯੈਲੋ ਕਲਰ ਦਾ ਪੋਲ ਆ ਇੱਥੇ ਆਣ ਕੇ ਆਪਣੀ ਗੱਡੀ ਨੂੰ ਸਟੋਪ ਕੀਤਾ ਅਤੇ ਪਿੱਛੋਂ ਇੱਕ ਵਰਨਾ ਆਈ, ਉਹ ਹਾਈਵੇ ਥਾਣੇ ਆ ਗਈ ਸੀ। ਉਹਨੇ ਮੇਰੀ ਗੱਡੀ ਦੇ ਪਿੱਛੇ ਆਪਣੀ ਗੱਡੀ ਖਿਲਾਰ ਕੇ ਅਤੇ ਮੈਨੂੰ ਮੇਰੀ ਗੱਡੀ ਦੇ ਕੋਲ ਆ ਗਿਆ, ਕਹਿੰਦਾ ਸ਼ੀਸ਼ਾ ਡਾਊਨ ਕਰ ਅਤੇ ਮੈਂ ਕਿਹਾ ਸੁਣਦਾ ਨਹੀਂ ਗਾ, ਮੇਰੇ ਕੋਲ ਪੱਗ ਵੱਧੀ ਆ ਸੁਣਦਾ ਨਹੀਂ ਗਾ, ਕਹਿੰਦਾ ਸ਼ੀਸ਼ਾ ਡਾਊਨ ਕਰ। ਮੈਂ ਕਿਹਾ ਜੀ ਸੁਣਦਾ ਨਹੀਂ ਗਾ, ਦੁਬਾਰਾ ਆ ਗਿਆ। ਉਹਨੇ ਗਨ ਕੱਢ ਕੇ ਸੱਜੇ ਹੱਥ ਨਾਲ ਅਤੇ ਸ਼ੀਸ਼ੇ ਦੇ ਨਾਲ ਜੋੜ ਦਿੱਤੀ, ਕਹਿੰਦਾ ਸਾਰਾ ਗੋਲੀ ਮਾਰ ਦੂੰਗਾ, ਡਾਊਨ ਕਰ ਸ਼ੀਸ਼ਾ। ਅਤੇ ਮੈਂ ਕਿਹਾ ਕਿਤੇ ਸੱਚਮੁੱਚੀ ਨਾ ਮਾਰ ਦੇ, ਮੈਂ ਸ਼ੀਸ਼ਾ ਡਾਊਨ ਕਰਿਆ ਅਤੇ ਉਹਨੇ ਇੰਨਾ ਸ਼ੀਸ਼ਾ ਡਾਊਨ ਹੁੰਦਿਆਂ ਮੇਰੀ ਚਾਬੀ ਦੇ ਝਪਟ ਗਿਆ। ਉਹ ਚਾਬੀ ਦੇ ਝਪਟਦਿਆਂ ਹੀ ਉਹਨੇ ਉਹਨੂੰ ਵਿੱਚੋਂ ਕੱਢਣ ਦੀ ਕੋਸ਼ਿਸ਼ ਕੀਤੀ ਅਤੇ ਮੈਂ ਵੀ ਦੋਵੇਂ ਹੱਥਾਂ ਨਾਲ ਉਹਦਾ ਹੱਥ ਦਬੋਚ ਲਿਆ ਜਿਹੜਾ ਚਾਬੀ ਵਾਲਾ ਸੀ। ਫਿਰ ਉਹਨੇ ਉਹ ਜਿਹੜਾ ਹੱਥ ਗੰਨ ਵਾਲਾ ਸੀ ਉਹ ਮੇਰੇ ਅੱਗੇ ਕੀਤਾ ਅਤੇ ਉਹ ਖਿੜਕੀ ਉਹਨੇ ਆਪ ਹੀ ਖੋਲ੍ਹੀ
ਤੇ ਮੈਂ ਵੀ ਬਾਹਰ ਨਿਕਲ ਆਇਆ ਤੇ ਮੈਂ ਉਹਦਾ ਹੱਥ ਗੰਨ ਵਾਲਾ ਜਿਹੜਾ ਤਾਂ ਚੁੱਕ ਲਿਆ ਸੀਗਾ ਦੋ ਹੱਥਾਂ ਦੇ ਨਾਲ ਚੁੱਕ ਸਕਿਆ ਫਿਰ ਉਹ ਇੱਕ ਹੱਥ ਨਾਲ ਚਾਬੀ ਨੂੰ ਭੁੱਲਦਾ ਸੀ ਤੇ ਮੇਰਾ ਵੀ ਇੱਕ ਹੱਥ ਚਾਬੀ ਦੇ ਇੱਕ ਗੰਨ ਤੇ ਸੀ ਆਪ ਸ਼ੀਸ਼ੂ ਹੋ ਗਿਆ ਉਹ ਤੋਂ ਬਾਅਦ ਫਿਰ ਉਹਨੇ ਜਦੋਂ ਦੂਜਾ ਬੰਦਾ ਉੱਤਰ ਕੇ ਆਇਆ ਗੱਡੀ ਦੇ ਵਿੱਚ ਉਹਨੇ ਆਣ ਕੇ ਆਖਿਆ ਬਾਈ ਮਾਰਸ ਵਾਲੇ ਦੇ ਗੋਲੀ ਇੰਨਾ ਚਿਰ ਬੋਲਣ ਡਿਆ ਤੇ ਫਿਰ ਮੈਂ ਇਹ ਵੀ ਆ ਗਿਆ ਉਹਨੇ ਆਣ ਕੇ ਇੱਥੇ ਪਿਸਟਲ ਦੂਜੀ ਰੱਖ ਦਿੱਤੀ ਦੋ ਪਿਸਟਲਾਂ ਉਹਨਾਂ ਦੇ ਕੋਲ ਦੇਖੀਆਂ ਪੰਜ ਬੰਦੇ ਸੀ ਸਾਨੂੰ ਫਿਰ ਮੈਂ ਕਿਹਾ ਵੀ ਤੁਸੀਂ ਕੀ ਕਰਨਾ ਵਾ ਕੀ ਚਾਹੁੰਦੇ ਜੇ ਕਹਿੰਦੇ ਗੱਡੀ ਦੇ ਫਟਾਫਟ ਉੱਤਰ ਜਾ ਵਿੱਚੋਂ ਮੈਂ ਹੋਰ ਤਾਂ ਨਹੀਂ ਕੋਈ ਗੱਲ ਆਉਂਦੀ ਨਹੀਂ ਮੈਂ ਫਿਰ ਮੈਂ ਮੇਰੀ ਮੇਰਾ ਕਾਕਾ ਵਿੱਚੋਂ ਕੱਢ ਦਿਓ ਅਤੇ ਫੋਨ ਵਿੱਚੋਂ ਕੱਢ ਦਿਓ ਅਤੇ ਉਹਦਾ ਬੈਗ ਦੇ ਦਿਓ ਕਾਕੇ ਅਤੇ ਤੁਸੀਂ ਜੋ ਮਰਜ਼ੀ ਕਰ ਫਿਰ ਉਹਨੇ ਗੱਡੀ ਸਟਾਰਟ ਕਰ ਲਈ ਸੈਲਫ ਸਟਾਰਟ ਕਰਦਿਆਂ ਹੀ ਉਹਨੇ ਗੱਡੀ ਤੋਰ ਲਈ ਅਤੇ ਤੁਰਦੀ ਗੱਡੀ ਜੋ ਕਾਕੇ ਨੂੰ ਬਾਹਰ ਕੱਢਿਆ ਕੱਢ ਕੇ ਗੱਡੀ ਲੈ ਕੇ ਤਾਂ ਹਾਂ ਗੱਡੀ ਲੈ ਕੇ ਫਿਰ ਮੈਂ ਤੁਰੰਤ ਜਦੋਂ ਇਹਨਾਂ ਲੋਕਾਂ ਨੂੰ ਮੈਂ ਆਖਿਆ ਮੈਂ ਗੱਡੀ ਲੈ ਕੇ ਇਹਨਾਂ 'ਚੋਂ ਕੋਈ ਲੋਕ ਲੱਗ ਹੀ ਨਹੀਂ ਆਏ ਜਦੋਂ ਗੱਡੀ ਇਹਨਾਂ ਵੇਖ ਲਈ ਆਪਾਂ 100 ਮੀਟਰ ਗੱਡੀ ਚੱਲ ਗਈ ਆ ਫਿਰ ਇਹ ਮੇਰੇ ਲੱਗ ਗਿਆ ਕੀ ਹੋਇਆ ਮੈਂ ਤੁਹਾਡੇ ਸਾਹਮਣੇ ਤਾਂ ਗੱਡੀ ਲੈ ਕੇ ਹੋਣਾ ਕਿਹੜੀ ਗੱਡੀ ਸੀ ਆਪਣੀ ਤੇ ਕੀ ਨੰਬਰ ਸੀ ਗੱਡੀ ਮੇਰੀ ਗੱਡੀ ਵਰਨਾ ਕਾਰ ਆ ਵਿਸ਼ ਟੂ ਸਟੱਡੀ ਐਂਡ ਸੈਟਲ ਅਬਰੋਡ ਵਿਦ ਇੰਡੀਆਜ਼ ਮੋਸਟ ਟਰਸਟਡ ਕੰਪਨੀ ਮੋਰ ਦੈਨ 3000 ਪਲੱਸ ਵੀਸਾਸ ਇਨ ਦ ਪਾਸਟ ਈਅਰ ਮੀਟ ਇੰਟਰਨੈਸ਼ਨਲ ਡੈਲੀਗੇਟਸ ਗੈਟ ਸਕਾਲਰਸ਼ਿਪ ਅਪ ਟੂ ਰੁਪੀਸ 40 ਲੱਖ More than 2,000 plus programs to choose from. Awarded number one consultant by Canadian and American institutes. Visit www.landmarkimmigration.com. ਮੋਗਾ ਤੋਂ ਆ ਕੇ ਕਾਰਾਂ ਚੋਰੀ ਕਰਨ ਵਾਲੇ ਚਾਚੇ ਭਤੀਜੇ ਨੂੰ ਲੁਧਿਆਣਾ ਪੁਲਿਸ ਨੇ ਕਾਬੂ ਕੀਤਾ ਹੈ। ਲੁਧਿਆਣਾ ਦੇ ਪੌਂਸ਼ ਇਲਾਕਿਆਂ ਵਿੱਚੋਂ ਘਰਾਂ ਦੇ ਬਾਹਰ ਖੜੀਆਂ ਕਾਰਾਂ ਚੋਰੀ ਕਰਨ ਤੋਂ ਬਾਅਦ ਦੋਸ਼ੀ ਉਸੇ ਦਿਨ ਹੀ ਵਾਪਸ ਮੋਗਾ ਚਲੇ ਜਾਂਦੇ ਸਨ। ਇਹ ਦੋਨੋਂ ਕਾਰਾਂ ਨੂੰ ਖੋਲ੍ਹ ਕੇ ਉਹਨਾਂ ਦੇ ਪਾਰਟਸ ਵੇਚ ਦਿੰਦੇ ਸਨ। ਪੁਲਿਸ ਨੇ ਦੋਸ਼ੀਆਂ ਦੇ ਕਬਜ਼ੇ ਤੋਂ ਸ਼ਹਿਰ ਦੇ ਅਲੱਗ ਅਲੱਗ ਇਲਾਕਿਆਂ 'ਚ ਚੋਰੀ ਕੀਤੀਆਂ 26 ਕਾਰਾਂ ਦੇ ਪਾਰਟਸ ਬਰਾਮਦ ਕੀਤੇ ਹਨ। ਪੁਲਿਸ ਮੁਤਾਬਕ ਕਾਬੂ ਕੀਤੇ ਦੋਸ਼ੀਆਂ ਦੀ ਪਛਾਣ ਮੋਗਾ ਵਾਸੀ ਰਾਜਕੁਮਾਰ ਅਤੇ ਉਸ ਦੇ ਭਤੀਜੇ ਲਲਿਤ ਕੁਮਾਰ ਉਰਫ ਸੋਨੂ ਦੇ ਰੂਪ ਵਿੱਚ ਹੋਈ ਹੈ। ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਰਾਕੇਸ਼ ਅਗਰਵਾਲ ਨੇ ਦੱਸਿਆ ਕਿ ਦੋਵੇਂ ਦੋਸ਼ੀ ਮੋਗਾ 'ਚ ਕਬਾੜ ਦਾ ਕੰਮ ਕਰਦੇ ਸਨ। ਪਿਛਲੇ 1 ਸਾਲ ਤੋਂ ਉਹ ਲੁਧਿਆਣਾ ਵਿੱਚ ਆ ਕੇ ਕਿਸੇ ਪੌਸ਼ ਇਲਾਕੇ ਵਿੱਚ ਪੁਰਾਣੀ ਕਾਰ ਨੂੰ ਨਿਸ਼ਾਨਾ ਬਣਾਉਂਦੇ ਅਤੇ ਉਸੇ ਦਿਨ ਕਾਰ ਲੈ ਕੇ ਵਾਪਸ ਮੋਗਾ ਚਲੇ ਜਾਂਦੇ ਸਨ। ਲੁਧਿਆਣਾ ਪੁਲਿਸ ਨੇ ਇੱਕ ਬਹੁਤ ਵੱਡੇ ਕਾਰ ਚੋਰ ਗਰੋਹ ਦੇ ਦੋ ਮੈਂਬਰਸ ਫੜਨ ਦੇ ਵਿੱਚ ਸਫਲਤਾ ਹਾਸਿਲ ਕੀਤੀ ਹੈ, ਜਿਨ੍ਹਾਂ ਨੇ ਕਿ ਤਕਰੀਬਨ ਪਿਛਲੇ  9-10 ਮਹੀਨਿਆਂ ਦੇ ਵਿੱਚ 26 ਦੇ ਕਰੀਬ ਚੋਰੀ ਦੀ ਵਾਰਦਾਤਾਂ ਲੁਧਿਆਣੇ ਦੇ ਵਿੱਚ ਕੀਤੀ ਸੀਗੀਆਂ। ਇਹਨਾਂ ਦਾ ਮੋਡਸ ਆਪਰੈਂਡੀ ਇਹ ਸੀ ਕਿ ਜਿਹੜਾ ਗਰੋਹ ਦਾ ਸਰਗਨਾ ਹੈ ਰਾਜਕੁਮਾਰ ਗੁਗਲਾਨੀ, ਇਹ ਮੋਗੇ ਦਾ ਰਹਿਣ ਵਾਲਾ ਹੈ ਐਂਡ ਕਬਾੜ ਦਾ ਕੰਮ ਕਰਦਾ ਹੈ, ਐਂਡ ਇਹਦਾ ਜਿਹੜਾ ਭਤੀਜਾ ਹੈ ਲਲਿਤ ਕੁਮਾਰ, ਇਹ ਦੋਨੋਂ ਮਿਲ ਕੇ ਸ਼ਾਮ ਨੂੰ 6 ਵਜੇ ਮੋਗੇ ਤੋਂ ਚੱਲਦੇ ਸੀ ਆਪਣੀ ਗੱਡੀ ਲੈ ਕੇ ਐਂਡ ਫਿਰ ਆਪਣੀ ਰੈਕੀ ਕਰਦੇ ਸੀ ਲੁਧਿਆਣੇ ਦੇ ਵਿੱਚ, ਐਂਡ ਜਿਹੜੀ ਵੀ ਗੱਡੀ ਘਰ ਦੇ ਬਾਹਰ ਲਵਾਰਿਸ਼ ਖੜੀ ਹੁੰਦੀ ਸੀ ਉਸਨੂੰ ਮਾਸਟਰ ਕੀ ਰਾਹੀਂ ਖੋਲ੍ਹ ਕੇ ਰਾਤ ਨੂੰ 12 ਵਜੇ 1 ਵਜੇ 2 ਵਜੇ ਜਿਸ ਹਿਸਾਬ ਨਾਲ ਵੀ ਇਹਨਾਂ ਨੂੰ ਮੌਕਾ ਮਿਲਦਾ ਸੀ ਐਂਡ ਇਹ ਲੈ ਜਾ ਕੇ ਮੋਗੇ ਲਿਜਾਂਦੇ ਸੀ ਐਂਡ ਆਪਣੀ ਦੁਕਾਨ 'ਤੇ ਇਹਨੇ ਆਪਣੀ ਕਬਾੜ ਦੀ ਦੁਕਾਨ 'ਤੇ ਵੱਡੇ ਕਟਰ ਰੱਖੇ ਹੋਏ ਸੀ, ਉਸ ਗੱਡੀ ਨੂੰ ਕੱਟ ਕੇ ਖੋਲ੍ਹ ਕੇ ਉਹਦਾ ਸਮਾਨ ਕਬਾੜ ਦੇ ਬਾਅਦ ਵੇਚ ਦਿੰਦੇ ਸੀ। ਅਤੇ ਪਿਛਲੇ 10 ਮਹੀਨਿਆਂ ਦੇ ਵਿੱਚ ਇਹਨਾਂ ਨੇ 26 ਦੇ ਕਰੀਬ ਕਾਰ ਚੋਰੀ ਦੀ ਵਾਰਦਾਤਾਂ ਜਿਨ੍ਹਾਂ ਦੇ ਕਿ FIRਾਂ ਲੁਧਿਆਣੇ ਦੇ ਵਿੱਚ ਦਰਜ ਹਨ ਉਹ ਮੰਨੀਆਂ ਹਨ। ਇਹਨਾਂ ਦਾ ਰਿਮਾਂਡ ਲੈ ਕੇ ਬਾਕੀ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ, ਜਿਹਦੇ ਵਿੱਚ ਔਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਸੁਪਰੀਮ ਕੋਰਟ ਨੇ ਨਾਗਰਿਕਤਾ ਸੋਧ ਕਾਨੂੰਨ 'ਤੇ ਰੋਕ ਲਾਉਣ ਤੋਂ ਫਿਲਹਾਲ ਇਨਕਾਰ ਕਰ ਦਿੱਤਾ ਹੈ। ਇਸ ਮਾਮਲੇ 'ਚ ਅਦਾਲਤ ਨੇ ਨਾਗਰਿਕਤਾ ਸੋਧ ਕਾਨੂੰਨ 2019 ਨੂੰ ਚੁਣੌਤੀ ਦੇਣ ਵਾਲੀਆਂ 59 ਪਟੀਸ਼ਨਾਂ 'ਤੇ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਸੁਪਰੀਮ ਕੋਰਟ ਨੇ ਸਾਰੇ ਕੇਸਾਂ ਬਾਰੇ ਕੇਂਦਰ ਤੋਂ ਜਵਾਬ ਮੰਗੇ ਹਨ। ਇਸ ਦੇ ਨਾਲ ਹੀ ਪਟੀਸ਼ਨ ਦਾਇਰ ਕਰਨ ਵਾਲੇ ਵਕੀਲਾਂ ਨੇ ਮੰਗ ਕੀਤੀ ਸੀ ਕਿ ਉਸ ਸਮੇਂ ਤੱਕ ਸਿਟੀਜ਼ਨਸ਼ਿਪ ਸੋਧ ਐਕਟ 'ਤੇ ਰੋਕ ਲਗਾਈ ਜਾਵੇ, ਹਾਲਾਂਕਿ ਚੀਫ਼ ਜਸਟਿਸ ਨੇ ਮੰਗ ਨੂੰ ਠੁਕਰਾ ਦਿੱਤਾ ਹੈ। ਚੀਫ਼ ਜਸਟਿਸ ਐਸ.ਏ. ਬੋਬੜੇ ਨੇ ਕਿਹਾ ਕਿ ਅਸੀਂ ਇਸ 'ਤੇ ਰੋਕ ਨਹੀਂ ਲਗਾ ਰਹੇ ਹਾਂ। ਵਕੀਲ ਨੇ ਇਸ ਸਮੇਂ ਦੌਰਾਨ ਕਿਹਾ ਕਿ ਅਸਾਮ ਜਲ ਰਿਹਾ ਹੈ ਅਤੇ ਇਸ ਐਕਟ 'ਤੇ ਰੋਕ ਦੀ ਜ਼ਰੂਰਤ ਹੈ। ਇਸ ਦੌਰਾਨ ਮੁੱਖ ਜੱਜ ਐਸ.ਏ. ਬੋਬੜੇ, ਜਸਟਿਸ ਬੀ.ਆਰ. ਗਵਈ ਅਤੇ ਜਸਟਿਸ ਸੂਰਜ ਕਾਂਤ ਦੀ ਬੈਂਚ ਨੇ ਨਾਗਰਿਕਤਾ ਸੋਧ ਐਕਟ 2019 ਨੂੰ ਲਾਗੂ ਕਰਨ 'ਤੇ ਰੋਕ ਲਾਉਣ ਤੋਂ ਇਨਕਾਰ ਕਰ ਦਿੱਤਾ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਉਹ ਜਨਵਰੀ 'ਚ ਪਟੀਸ਼ਨ 'ਤੇ ਸੁਣਵਾਈ ਕਰੇਗਾ। ਇਸ ਮਾਮਲੇ ਦੀ ਸੁਣਵਾਈ ਹੁਣ ਸੁਪਰੀਮ ਕੋਰਟ ਵਿੱਚ 22 ਜਨਵਰੀ ਨੂੰ ਹੋਵੇਗੀ। ਹਮ ਤੋ ਆਈ ਡੋ ਬਿਨ ਹੈਪੀ ਜੋ ਸੁਪਰੀਮ ਕੋਰਟ ਹੈ ਸਟੇ ਦੇਨੇ ਸੇ, ਲੇਕਿਨ ਅਭੀ ਵੀ ਹਮ ਹੈਪੀ ਵੀ ਹੈ। ਉਹ ਤੋ ਨੋਟਿਸ ਇਸ਼ੂ ਕਰ ਰਹਾ ਹੈ ਔਰ ਉਸਕਾ ਬੋਲ ਰਹਾ ਹੈ ਜੋ 20-22 ਹੈ ਜਨਵਰੀ ਮੇਂ ਆਰਡਰ ਵੀ ਦੇ ਦੇ ਰਹੇ।
ਅੰਮ੍ਰਿਤਸਰ ਦੀ ਕੇਂਦਰੀ ਜੇਲ੍ਹ 'ਚ ਅੱਜ ਇੱਕ ਕੈਦੀ 'ਤੇ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਹਮਲਾ ਕਰਨ ਵਾਲਾ ਰੋਮਨਦੀਪ ਸਿੰਘ ਨਿਵਾਸੀ ਝਬਾਲ ਤਰਨ ਤਾਰਨ ਖਾਲਿਸਤਾਨ ਜ਼ਿੰਦਾਬਾਦ ਫੋਰਸ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਰੋਮਨਦੀਪ ਸਿੰਘ ਨੇ ਹਮਲਾ ਕਰਕੇ ਕੈਦੀ ਦਲਬੀਰ ਸਿੰਘ ਉਰਫ ਦਲਬੀਰਾ ਨੂੰ ਜ਼ਖਮੀ ਕਰ ਦਿੱਤਾ। ਰੋਮਨਦੀਪ ਦੀ ਉਸ ਨਾਲ ਪੁਰਾਣੀ ਰੰਜਿਸ਼ ਸੀ। ਜੇਲ੍ਹ ਅਧਿਕਾਰੀਆਂ ਨੇ ਦਲਬੀਰ ਨੂੰ ਸਿਵਲ ਹਸਪਤਾਲ ਭੇਜ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਨਹਾਨੀ ਦੇ ਇੱਕ ਕੇਸ ਵਿੱਚ ਦਿੱਲੀ ਦੇ ਰਾਉਜ਼ ਐਵਨਿਊ ਕੋਰਟ ਨੇ ਸੰਸਦ ਮੈਂਬਰ ਹੰਸਰਾਜ ਹੰਸ, ਪ੍ਰਵੇਸ਼ ਵਰਮਾ ਅਤੇ ਮਨਜਿੰਦਰ ਸਿੰਘ ਸਿਰਸਾ ਦੇ ਖਿਲਾਫ਼ ਜ਼ਮਾਨਤੀ ਵਾਰੰਟ ਜਾਰੀ ਕੀਤਾ ਹੈ। ਅਦਾਲਤ 'ਚ ਹਾਜ਼ਰ ਨਾ ਹੋਣ ਕਾਰਨ ਕਥਿਤ ਦੋਸ਼ੀਆਂ ਖਿਲਾਫ਼ ਵਾਰੰਟ ਜਾਰੀ ਕੀਤਾ ਗਿਆ ਹੈ। ਦੱਸਣਯੋਗ ਹੈ ਕਿ ਦਿੱਲੀ ਦੇ ਡਿਪਟੀ CM ਮਨੀਸ਼ ਸਿਸੋਦੀਆ ਨੇ ਇਹਨਾਂ BJP ਦੇ ਨੇਤਾਵਾਂ ਖਿਲਾਫ਼ ਮਾਨਹਾਨੀ ਦਾ ਮੁਕੱਦਮਾ ਦਾਇਰ ਕੀਤਾ ਸੀ, ਜਿਸ ਦੀ ਸੁਣਵਾਈ ਲਈ ਅੱਜ ਸਾਰੇ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਹੋਣਾ ਸੀ, ਪਰ ਕੋਰਟ ਦੇ ਸੰਮਨ ਦੇ ਬਾਵਜੂਦ ਤਿੰਨੇ ਕੋਰਟ ਵਿੱਚ ਪੇਸ਼ ਨਹੀਂ ਹੋਏ। ਬੀਤੇ 28 ਨਵੰਬਰ ਨੂੰ ਕੋਰਟ ਨੇ ਇਸ ਮਾਮਲੇ ਵਿੱਚ ਦਿੱਲੀ ਭਾਜਪਾ ਮੁਖੀ ਮਨੋਜ ਤਿਵਾੜੀ ਸਮੇਤ 6 ਨੇਤਾਵਾਂ ਖਿਲਾਫ਼ ਸੰਮਨ ਜਾਰੀ ਕੀਤਾ ਸੀ। ਇਹਨਾਂ ਵਿੱਚ ਭਾਜਪਾ ਸਾਂਸਦ ਹੰਸਰਾਜ ਹੰਸ, ਪ੍ਰਵੇਸ਼ ਵਰਮਾ, ਹਰੀਸ਼ ਖੁਰਾਨਾ, ਵਿਧਾਇਕ ਵਿਜੇਂਦਰ ਗੁਪਤਾ ਅਤੇ ਮਨਜਿੰਦਰ ਸਿੰਘ ਸਿਰਸਾ ਨੂੰ 18 ਦਸੰਬਰ ਨੂੰ ਕੋਰਟ ਵਿੱਚ ਪੇਸ਼ ਹੋਣ ਲਈ ਸੰਮਨ ਜਾਰੀ ਕੀਤਾ ਗਿਆ ਸੀ। ਤਰਨ ਤਾਰਨ 'ਚ ਦਿਨ ਦਿਹਾੜੇ ਇੱਕ ਵਿਅਕਤੀ ਅਤੇ ਕੁਝ ਲੋਕਾਂ ਵੱਲੋਂ ਸ਼ਰੇਆਮ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਘਟਨਾ ਸੰਬੰਧੀ ਸੂਚਨਾ ਮਿਲਦਿਆਂ ਮੌਕੇ 'ਤੇ ਪੁੱਜੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਮੁਤਾਬਕ ਭਗਵਾਨ ਸਿੰਘ ਵਾਸੀ ਕਾਜ਼ੀ ਕੋਟ ਜ਼ਿਲ੍ਹਾ ਕਚਹਿਰੀਆਂ ਤੋਂ ਤਾਰੀਕ ਭੁਗਤ ਕੇ ਆਪਣੇ 3 ਸਾਥੀਆਂ ਸਮੇਤ ਕਾਰ 'ਚ ਘਰ ਵਾਪਸ ਜਾ ਰਿਹਾ ਸੀ। ਇਸੇ ਦੌਰਾਨ ਜਦੋਂ ਉਹ ਰਸੂਲਪੁਰ ਨੈਸ਼ਨਲ ਹਾਈਵੇ 'ਤੇ ਪੁੱਜੇ ਤਾਂ ਇੱਕ ਕਾਰ 'ਚ ਸਵਾਰ ਅਣਪਛਾਤੇ ਵਿਅਕਤੀਆਂ ਨੇ ਉਹਨਾਂ 'ਤੇ ਅੰਨੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਭਗਵਾਨ ਸਿੰਘ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਇਹ ਭਗਵਾਨ ਪੁਰੀਆ ਜਿਹੜਾ ਕਾਜੀਕੋਟ ਦਾ ਇਹ ਗੈਂਗਸਟਰ ਆ, ਅੱਜ ਤਰੀਕ ਭੁਗਤ ਕੇ ਤਰਨ ਤਾਰਨ ਤੋਂ ਵਾਪਸ ਆਪਣੇ ਪਿੰਡ ਜਾ ਰਿਹਾ ਵਾ, ਪਰ ਸ਼ੁਰੂ ਪਰ ਨਰਾਂ ਅਤੇ ਅਣਛੱਤੇ ਵਾਕਿਆਂ ਨੇ ਇਹਨੂੰ ਗੋਲੀਆਂ ਮਾਰਤੀਆਂ। ਇਹਨੂੰ ਬਾਬੇ ਨੇ ਹਸਪਤਾਲ ਦਾਖਲ ਕਰਾਇਆ ਵਾ, ਇੱਥੋਂ ਬਾਬਿਆਂ ਨੇ ਰੈਫਰ ਕਰਤਾ ਅੰਮ੍ਰਿਤਸਰ ਦਾ ਗੁਰੂ ਨਾਨਕ ਆਪਣੇ ਅਮਦੀਪ ਹਸਪਤਾਲ ਦਾ। ਬੰਦੇ ਫੜੇ ਕੇ ਜਿਹੜੇ ਚਲਾਈ ਗੋਲੀ? ਨਹੀਂ, ਬੰਦੇ ਭਗੌੜਿਆ ਜੀ ਹਲੇ। ਕੀ ਕਾਰਵਾਈ ਕੀਤੀ ਜਾ ਰਹੀ ਆ? ਫਿਰ ਮੁਕਦਮਾ ਦਰਜ ਕਰਨ ਲੱਗੇ ਜੀ। ਜਿਹਨਾਂ ਨੇ ਦਿਖਾਉਣਗੇ ਤਾਂ ਮੁਕਦਮਾ ਦਰਜ ਕਰ ਦੇਣਾ। ਅਤੇ ਇਸ ਦੇ ਨਾਲ ਹੀ ਅਜੀਤ ਖਬਰਾਂ ਦਾ ਅੱਜ ਦਾ ਇਹ ਬੁਲੇਟਿਨ ਇੱਥੇ ਖਤਮ ਹੁੰਦਾ ਹੈ। ਕੱਲ੍ਹ ਤੁਹਾਡੀ ਖਿਦਮਤ ਦੇ ਵਿੱਚ ਤਾਜ਼ਾ ਤਰੀਨ ਖਬਰਾਂ ਦਾ ਇੱਕ ਹੋਰ ਬੁਲੇਟਿਨ ਲੈ ਕੇ ਅਸੀਂ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਤੁਸੀਂ ਵੇਖਦੇ ਰਹੋ ਅਜੀਤ ਵੈੱਬ TV।